ਰਿੰਕੂ ਕੁਮਾਰ ਜੀ, ਕੀ ਗੱਲਬਾਤ ਹੋਈ ਸੀ? ਟੋਲ ਤੋਂ ਚੱਲਿਆ, ਟੋਲ ਤੋਂ ਸੁੱਤੇ ਜਾ ਪਿਆ ਹਾਂ ਮੈਂ ਇੱਥੋਂ। ਮੇਰੀ ਕੰਪਨੀ ਵਾਲਾ ਆਇਆ, ਉਹਨੇ ਜਗਾਇਆ ਮੈਨੂੰ, ਕਹਿੰਦਾ ਚੱਲ ਇੱਥੋਂ ਉੱਥੋਂ ਅੱਗੇ ਆਇਆ ਇਸ ਜਗ੍ਹਾ ਦਾ, ਅਗਰ ਯਕਦਮ ਹੀ ਡੰਗਰ ਆ ਗਏ, ਗੱਡੀ ਫਿਰ ਰੁਕੀ ਨਾ, ਇਨਵੈਟਰ 'ਤੇ ਚੜ੍ਹ ਗਈ ਗੱਡੀ। ਇਹ ਚੱਕਰ ਕਿੰਨੇ ਵਜੇ ਦੀ ਗੱਲ ਹੈ? ਕੋਈ 6 ਵਜੇ ਦੀ ਗੱਲ। ਕਿਹੜੀ ਗੱਡੀ ਸੀ? ਐਲਪੀਜੀ ਗੈਸ। ਐਲਪੀਜੀ ਗੈਸ ਲੋਡ ਹੈ ਜਾਂ ਅਨਲੋਡ? ਲੋਡ ਲੋਡ ਕਿੱਦਾਂ? ਆਪਣੀ ਕੰਪਨੀ ਕਿਹੜੀ ਹੈ? ਕੀਤਾ ਫੋਨ ਕੰਪਨੀ। ਕੀ ਕੰਪਨੀ ਦਾ ਨਾਮ? ਸ਼ਕਤੀ ਆਲ ਕੈਰੀਅਰ। ਕੀ ਕਹਿੰਦੇ ਕੰਪਨੀ? ਕੰਪਨੀ ਨੇ ਕਹਿੰਦੇ ਕੋਈ ਨਹੀਂ, ਕਰਨੇ ਗੱਲ ਕੇ ਸੱਟ ਪੇਟ ਨਾ ਲੱਗੀ ਕੱਟ ਕੇ ਲੱਕ ਨੂੰ ਲੱਗੀ ਦੀ ਆ, ਮਣ ਕੇ ਹਿੱਲੇ ਦੇ ਐਕਸ ਰੱਖ ਜਾਇਆ ਐਕਸ ਰੱਖ ਜਾਇਆ। ਸਰ ਕੀ ਗੱਲਬਾਤ ਹੋਈ ਹੈ? ਵਾਟਰ ਸਾਹਿਬ ਜਿਹੜਾ ਟੈਂਕਰ ਪਲਟਿਆ, ਕੀ ਹੈਗਾ ਮਾਮਲਾ? ਇਹ ਸਰ ਐਚ ਪੀ ਗੈਸ ਦਾ ਇਹ ਟੈਂਕਰ ਜਿਹੜਾ ਇਹ ਡੋਢ ਸੀਗਾ, ਇਹ ਰਾਤ ਇਹਨਾਂ ਨੇ ਟੂਲ ਪਲਾਜ਼ਾ 'ਤੇ ਸਟੇਅ ਕੀਤੀ ਆ, ਅਤੇ ਸਵੇਰੇ ਤੜਕੇ ਉੱਥੋਂ ਤੁਰੇ ਆ। ਇੱਥੇ ਬਾੜ ਸਾਹਿਬ ਦੇ ਗੇਟ ਦੇ ਮੂਹਰੇ ਆ ਕੇ ਅਚਾਨਕ ਇਹਦਾ ਸੰਤੁਲਨ ਵਿਗੜ ਗਿਆ, ਅੱਗੇ ਕੋਈ ਪਸ਼ੂ ਵਗੈਰਾ ਕੋਈ ਆ ਗਿਆ, ਅਤੇ ਇਸ ਤੋਂ ਇਹ ਵੱਖ ਹੋ ਗਿਆ, ਇਹਦੇ ਨੱਟ ਬੋਲਟ ਜਿਹੜੇ ਟੁੱਟ ਗਏ। ਇਹ ਆ ਵੀ ਕੋਈ ਜਾਨੀ ਜਿਹੜਾ ਨੁਕਸਾਨ ਜਿਹੜਾ ਉਹ ਨਹੀਂ ਹੋਇਆ। ਕਿੰਨੇ ਕੁ ਵਜੇ ਦੀ ਘਟਨਾ? ਔਰ ਕੋਈ ਨੁਕਸਾਨ ਕੋਈ ਹੋਰ ਵੱਡਾ ਕੋਈ ਤਾਂ ਨਹੀਂ ਹੋਇਆ? ਨਹੀਂ ਸਰ, ਕੋਈ ਵੱਡਾ ਨੁਕਸਾਨ ਤਾਂ ਨਹੀਂ ਹੋਇਆ। ਕਿੰਨੇ ਕੁ ਵਜੇ ਦੀ ਘਟਨਾ? ਇਹ ਤਕਰੀਬਨ 5:30-6 ਦੇ ਵਿੱਚ ਦਾ। ਖਾਲੀ ਸੀਗਾ ਜਾਂ ਗੈਸ ਨਾਲ ਭਰਿਆ ਹੋਇਆ? ਨਹੀਂ, ਗੈਸ ਨਾਲ ਭਰਿਆ ਵਾ ਜੀ, ਟੋਡਾ ਪੂਰਾ। ਮੌਕੇ 'ਤੇ ਕੀ ਇੰਤਜ਼ਾਮ ਕੀਤੇ ਗਏ ਨੇ? ਇਹਦਾ ਦੇਖਿਆ ਫਾਇਰ ਬ੍ਰਿਗੇਡ? ਮੌਕੇ 'ਤੇ ਆ ਵੀ ਫਾਇਰ ਬ੍ਰਿਗੇਡ ਜਿਹੜੀ ਉਹ ਮੰਗਾਈ ਆ, ਖਲੋਤੀ ਪਈ ਆ, ਅਤੇ ਹੈਲਡਰੇ ਜਿਹੜੇ ਆ ਉਹ ਵੀ ਆ ਗਏ ਨੇ, ਅਤੇ ਵੇਖਦੇ ਹਾਂ ਜੀ ਇਹਨੂੰ ਹੁਣ ਸਾਈਡ 'ਤੇ ਕਰਾਵਾਂਗੇ। ਟੋਲ ਪਲਾਜ਼ੇ ਵਾਲਿਆਂ ਨਾਲ ਗੱਲ ਕੀਤੀ ਤੁਸੀਂ? ਕਿਉਂਕਿ ਉਹਨਾਂ ਦਾ ਵੀ ਕਿਤੇ ਨਾ ਕਿਤੇ। ਟੋਲ ਪਲਾਜ਼ੇ ਵਾਲੇ ਪਹਿਲਾਂ ਤਾਂ ਕਹਿ ਰਹੇ ਸੀ ਵੀ ਇਹ ਗੈਸ ਦੇ ਨਾਲ ਲੋਡ ਆ, ਵੀ ਇਸ ਕੰਪਨੀ ਦੇ ਨਾਲ ਜਿਹੜਾ ਉਹ ਸੰਪਰਕ ਕਰੋ, ਵੀ ਸਾਡੇ ਵੱਸ ਦੀ ਗੱਲ ਨਹੀਂ ਹੈਗੀ। ਬਾਕੀ ਜਿਹੜੇ ਪ੍ਰਾਈਵੇਟ ਜਿਹੜੇ ਹੈਲਡਰੇ ਨੇ ਉਹਨਾਂ ਨੂੰ ਵੀ ਅਸੀਂ ਫੋਨ ਕੀਤਾ ਵਾ ਮਲਕਪੁਰ। ਦੇਖੋ ਸਵੇਰੇ ਸਵੇਰੇ ਦਾ ਟਾਈਮ ਆ, ਜਦੋਂ ਆਉਂਦੇ ਆ ਉਹਨੂੰ ਸਾਈਡ 'ਤੇ ਕਰਾਵਾਂਗੇ। ਬਾਕੀ ਇਹ ਆ ਕਿ ਜਿਹੜੀ ਆਵਾਜਾਈ ਜਿਹੜੀ ਆ ਉਹ ਜਾਰੀ ਆ, ਕੋਈ ਡੱਬ ਵਿਕਣ ਵਾਲਾ ਕੰਮ ਨਹੀਂ ਹੈ।